हाँ जी, सत श्री अकाल, नमस्ते, गुड मॉर्निंग सारिਆਂ ਨੂੰ। स्वागत है ਤੁਹਾਡੇ ਆਪਣੇ चैनल शाइन विद किरण ਵਿੱਚ। ਅੱਜ ਆਪਾਂ ਇੱਕ ਹੋਰ ਸਤਿ श्री अकाल ਤੁਹਾਨੂੰ ਦਿੰਦੇ ਹਾਂ। ਦਿਲਬਾਗ ਜੀ ਸਾਰਿਆਂ ਨੂੰ ਸਤਿ श्री अकाल ਕਰ ਦਿਓ, ਕਹਿੰਦੇ ਸਤਿ श्री अकाल। ਅੱਜ मैं सोचा ना तो आप कोई रैमेडी बारे गल करिए, ना ही कोई इधर उधर दी गल्लां करिए। आप अज थोड़ी जी पेट पूजा कर लेंगे हैं, ठीक है। अपनियां की बीबियां की लगता रहता है भी जी चीज़ रेस्टोरेंट बनती है वो घरे कभी नहीं बन सकती। आप ये भी अज तुहाडा दिन कर देंगे हैं। अज आप बनाते हैं मलाई चिकन, ठीक है। चलो आ जाओ मेरी किचन में चलिए। बड़ी सौखी रेसिपी है तो बड़ा टेस्टी मलाई चिकन तुहानूं आपां अज रेडी करके देवांगे। ਇਹਦੇ ਲਈ ਆਪਾਂ ਨੂੰ ਚਾਹੀਦਾ ਥੋੜਾ ਜਿਹਾ ਚਿਕਨ, ਜਿੰਨਾ ਵੀ ਤੁਹਾਡੇ ਗੈਸਟ ਆ ਰਹੇ ਆ ਜਾਂ 2 ਜਾਂ 3 ਜਾਣੇ ਜਿੰਨੇ ਉਸ ਹਿਸਾਬ ਨਾਲ ਤੁਸੀਂ ਲੈ ਲਓ। ਤੇ ਉਹਦੇ ਵਿੱਚ ਆਪਾਂ ਹਲਦੀ, ਨਮਕ ਤੇ ਜਿੰਜਰ ਗਾਰਲਿਕ ਦਾ ਪੇਸਟ ਪਾ ਦੇਣਾ ਹੈ, ਠੀਕ ਹੈ। ਉਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਇਹਦੇ ਵਿੱਚ ਥੋੜਾ ਜਿਹਾ ਲੈਮਨ ਜੂਸ, ਥੋੜਾ ਜਿਹਾ ਦਹੀਂ ਤੇ ਥੋੜੀ ਜਿਹੀ ਕਰੀਮ ਪਾ ਕੇ ਤਾਂ ਤੁਸੀਂ ਇਹਨੂੰ ਮਿਕਸ ਕਰਕੇ ਐਨ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਮੈਰੀਨੇਟ ਕਰ ਲੈਣਾ ਹੈ, ਠੀਕ ਹੈ। ਇਹ ਆਪਾਂ ਜੇ ਤੁਸੀਂ ਸ਼ਾਮ ਨੂੰ ਬਣਾਉਣਾ ਤਾਂ ਸਵੇਰੇ ਕਰ ਲਓ, ਵੀ ਘੱਟੋ ਘੱਟ 4 ਤੋਂ 5 ਘੰਟੇ ਤਾਂ ਮੈਰੀਨੇਟ ਕਰਕੇ ਜ਼ਰੂਰ ਤੁਸੀਂ ਚਿਕਨ ਰੱਖਣਾ ਹੈ, ਤਾਂ ਹੀ ਅੰਦਰ ਤੱਕ ਇਹਦੇ ਟੇਸਟ ਜਾਣਾ ਹੈ, ਠੀਕ ਹੈ। ਚਲੋ ਆਪਣਾ ਚਿਕਨ ਮੈਰੀਨੇਟ ਹੋ ਗਿਆ। ਆਪਾਂ ਜਿਹਦਾ ਚਿਕਨ ਕੱਲ ਮੈਂ ਮੈਰੀਨੇਟ ਕਰਕੇ ਰੱਖਿਆ ਸੀਗਾ, ਠੀਕ ਹੈ। ਉਹਦੇ ਲਈ ਆਪਾਂ ਹੁਣ ਅੱਜ ਸਟਾਰਟ ਕਰਨਾ ਮਲਾਈ ਚਿਕਨ। ਮੈਂ ਹਾਫ ਅਨੀਅਨ ਲਿਆ ਆ ਤੇ 4 ਤੋਂ 5 ਗ੍ਰੀਨ ਚਿੱਲੀਜ਼ ਲਈ। ਇਹ ਤੁਹਾਡਾ ਪੈਨ ਥੋੜਾ ਜਿਹਾ ਗਰਮ ਕਰ ਲਓ। ਇਹ ਬਹੁਤ ਈਜ਼ੀ ਆ, ਇਹਦੇ ਵਿੱਚ ਕੋਈ ਜ਼ਿਆਦਾ ਟ੍ਰਿਕ ਟਰੁਕ ਨਹੀਂ ਆਪਾਂ ਯੂਜ਼ ਕਰਨੇ। ਸਿੰਪਲ ਆਪਾਂ ਤੁਹਾਨੂੰ ਬਣਾ ਕੇ ਦੇਣਾ ਅੱਜ ਮਲਾਈ ਚਿਕਨ। ਤੁਸੀਂ ਜੋ ਵੀ ਯੂਜ਼ ਕਰਨਾ, ਤੇਲ ਕੇ ਬਿਲਕੁਲ ਥੋੜਾ ਜਿਹਾ, ठीक है। इन थोड़ा चंगी तरह गर्म कर लो। तो जो आप अनियन कटिया है ना, अनियन नूं भी आप ज़्यादा नहीं भुनना, बस हल्का हल्का आप करना। तुसीं नाल ही भावें ये ग्रीन चिल्ली पा दो। ग्रीन चिल्ली भी जिद्दां तुसीं देखदे आ ना, मैं बरीक नहीं कट्टी। हुण जिद्दां अपने अनियन लाइट ब्राउन हो गए, ठीक है। इनू ज़्यादा नहीं भुनना, बस हल्के जे। हुण इहदे विच आपां थोड़ा जिहा आ देखो, जे टेबल स्पून है ना तो अद्धा टेबल स्पून है, जो छोटा स्पून लिया तो मैं एक लै लियो तुसीं। ते इहनूं भी हल्का हल्का भुन लेना आपां। हुण देखो जिद्दां अपना जिंजर गार्लिक भी भुज गया है, ठीक है। आपां नूं इदां लगदा रहिंदा भी ये चीज़ां खरी बहुत औखियां आ ते आपां इस डर करके बनांदे ही नहीं घरे। बट ये तां जिद्दां मूंगी मसरां दी दाल है ना, ये उदू भी शायद सौखा आ। अज आपां जिहड़ी रेसिपी तुहानूं दस रहे हैं ना, तुसीं तां रोज़ बनानी है, ठीक है। आलो ये चिकन पाए, ठीक है। हुण आपां बस इहनूं ऐदां ही थोड़ा जिहा कुक होण देना है। तुसीं इहदे विच हल्का जिहा नमक ते थोड़ा जिहा होर मसाला ऐड कर सकदे हैं, ठीक है। थोड़ा जिहा, ज़्यादा नहीं। बाकी आपां फिर जिन्ना आपां नूं टेस्ट लई चाहीदा होਊਗਾ ते आपां फिर उस हिसाब नाल कर देवांगे। ਇਹਦੇ ਵਿੱਚ ਕੋਈ ਪਾਣੀ ਨਹੀਂ ਪਾਣਾ। ਹੁਣ ਦੇਖੋ ਆਲਮੋਸਟ ਆਪਣਾ ਚਿਕਨ ਬਸ ਰੈਡੀ ਹੋਣ ਵਾਲਾ ਆ। ਹੁਣ ਆਪਾਂ ਇਹਦੇ ਵਿੱਚ ਇੱਕ ਮੇਨ ਚੀਜ਼ ਐਡ ਕਰਨੀ ਆ, ਜਿਸ ਤੋਂ ਇਹਦਾ ਨਾਮ ਹੀ ਪਿਆ ਆ, ਠੀਕ ਹੈ। ਕਰੀਮੀ ਚਿਕਨ ਜਾਂ ਮਲਾਈ ਚਿਕਨ, ਤੁਸੀਂ ਕੁਝ ਵੀ ਕਹਿ ਲਓ। ਆਪਾਂ ਇਹਦੇ ਵਿੱਚ ਕਰਨੀ ਆ ਕਰੀਮ ਐਡ, ਠੀਕ ਹੈ। ਇਹ ਮੈਂ ਮੈਰੀਨੇਟ ਵੀ ਕਰੀਮ ਤੇ ਦਹੀਂ ਵਿੱਚ ਕੀਤਾ ਸੀ ਤੇ ਆਪਾਂ ਹੁਣ ਵੀ ਪਾਣੀ ਹੈ, ਠੀਕ ਹੈ। ਇਹ ਤੁਸੀਂ ਪਹਿਲਾਂ ਥੋੜੀ ਪਾ ਕੇ ਦੇਖ ਲੈਣੀ ਹੈ। ਇਹਨੂੰ ਹੁਣ ਜਿੰਨਾ ਵੀ ਇਹ ਕੁੱਕ ਹਾਫ ਕੁੱਕ ਹੋ ਗਿਆ ਹੈ, ਇਹ ਹੁਣ ਹਾਫ ਕੁੱਕ ਹੋਣ ਵਾਲਾ ਆ ਤੇ ਉਹ ਆਪਾਂ ਇਹ ਕਰੀਮ ਵਿੱਚ ਕੁੱਕ ਤੇ ਆਪਣਾ 15 ਮਿੰਟ ਵਿੱਚ ਤੁਹਾਡਾ ਰੈਸਟੋਰੈਂਟ ਨਾਲੋਂ ਵੀ ਵਧੀਆ ਮਲਾਈ ਚਿਕਨ ਹੁੰਦਾ ਆ। ਆਪਾਂ ਕੋਰੀਐਂਡਰ ਕੱਟ ਕੇ ਰੱਖ ਲਈਏ, ਠੀਕ ਹੈ। ਕੋਰੀਐਂਡਰ ਨਾਲ ਟੇਸਟ ਤੇ ਨਾ ਚੀਜ਼ ਦੀ ਡਿਸ਼ ਦੀ ਲੁੱਕ ਹੀ ਚੇਂਜ ਹੋ ਜਾਂਦੀ ਹੈ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਆ ਕਰੋ ਵੀ ਜਦੋਂ ਵੀ ਕੋਈ ਸਬਜ਼ੀ ਬਣਾਉਂਦੇ ਆ ਕੁਛ ਵੀ, ਤੇ ਉਹ 'ਚ ਫਰੈਸ਼ ਕੋਰੀਐਂਡਰ ਜ਼ਰੂਰ ਪਾਇਆ ਕਰੋ।
ਇਹ ਵਿਦਿਨ 10 ਮਿੰਟ ਆਪਣਾ ਚਿਕਨ ਰੈਡੀ ਹੋ ਗਿਆ ਆ। ਠੀਕ ਹੈ, ਹੁਣ ਆਪਾਂ ਪਾ ਦਈਏ ਧਨੀਆ। ਵਾਹ ਜੀ ਵਾਹ, ਤੁਸੀਂ ਘਰੇ ਟਰਾਈ ਕਰਿਓ ਤੇ ਤੁਸੀਂ ਬਾਹਰ ਵਾਲਾ ਵੀ ਇੱਕ ਵਾਰੀ ਲਿਆ ਕੇ ਨਾਲ ਰੱਖਿਓ ਤੇ ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ ਤੁਹਾਡਾ ਬਣਾਇਆ ਹੋਇਆ ਮਲਾਈ ਚਿਕਨ ਹੀ ਬੈਸਟ ਹੋਊਗਾ। ਚਲੋ ਹੁਣ ਆਪਾਂ ਸਰਵ ਕਰਦੇ ਹਾਂ। ਫਾਈਨਲ ਲੁੱਕ ਆ ਰਹੀ ਹੈ ਉਹਦੀ, ਦੇਖੋ ਤੁਸੀਂ ਕਿੰਨੀ ਵਧੀਆ ਆ। ਇਹ ਜਿੰਨਾ ਦੇਖਣ ਨੂੰ ਸੋਹਣਾ ਲੱਗ ਰਿਹਾ ਨਾ, ਖਾਣ 'ਚ ਵੀ ਇਹ ਉਨਾ ਹੀ ਟੇਸਟੀ ਹੋਊਗਾ। ਤੇ ਪਲੀਜ਼ ਤੁਸੀਂ ਘਰੇ ਟਰਾਈ ਜ਼ਰੂਰ ਕਰਿਓ ਤੇ ਆਪਣੀ ਫੈਮਿਲੀ ਨੂੰ ਖਿਲਾਓ ਮਲਾਈ ਚਿਕਨ ਬਣਾ ਕੇ, ਨਾਲੇ ਆਪ ਖਾਓ ਤੇ ਸਾਰੇ ਪਾਸਿਓਂ ਤੁਹਾਡੀਆਂ ਤਾਰੀਫਾਂ ਹੋਣਗੀਆਂ। ਠੀਕ ਹੈ, ਤੇ ਮੈਂ ਆਸ ਕਰਦੀ ਹਾਂ ਕਿ ਤੁਸੀਂ ਇਸ ਰੈਸਪੀ ਨੂੰ ਘਰੇ ਟਰਾਈ ਕਰੋਗੇ ਤੇ ਜੋ ਵੀ ਇਹਦਾ ਵਧੀਆ ਰਿਜ਼ਲਟ ਹੀ ਆਉਣਾ ਆ, ਡਰਿਓ ਨਾ ਤੇ ਉਹ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ ਤੇ ਤੁਹਾਨੂੰ ਕਿਹਨੇ ਇਸ ਰੈਸਪੀ ਬਾਰੇ ਪੁੱਛਿਆ ਆ ਮੈਨੂੰ ਜ਼ਰੂਰ ਦੱਸਿਓ। ਚਲੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਰੈਮੇਡੀ ਜਾਂ ਰੈਸਪੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖੋ। ਸਤਿ ਸ੍ਰੀ ਅਕਾਲ।